बिजली तो बिना रहना और पानी तो बिना भी किदा गुजारा किस तरह होंदा घर दा? क्या करे जी, मजबूरी में बैठे जी, मजबूरी से हो जी, अपन माने से क्या परूंगा, मजबूर है जी बहुत होए बे। हालात की हो गए बे, इथे रहन नु मजबूर हो? मजबूर हो गई, कमरा छोटा सा जी, वो गिर गया, टैटे जी हो गया, कोई पौने से मजबूर हो गए, आमदन कोई है नहीं जी। बल्लमपुर गरीब दास दे विच इक बुजुर्ग जोड़ा पिछले 30-35 साल तो नरक भरी जिंदगी बतीत कर रहे ने। कोई सुनता सुना जी है जी, गरीब की कौन सुनता जी, गरीब की कोई नहीं सुनता। माता जी इत्थे बैठे सीगे, आए सी जदों ते कहिंदे वी बापू जी गुरुद्वारा साहिब बैठे। हाँ जी हाँ जी, उत्थे बैठ जांदे जी, उरे हुण गर्मी है जी, गर्मी करके उत्थे पखा लग्गिया वा, उत्थे दो घड़ी बैठ जांदे जाके जी, दो बंदे होर बैठे होंगे, गल्लां बातां करके अपना टाइम पूरा हो जाता। तो सुप भी इतने लगता भी जेड़े हिसाब ना हालात ने सारा दौरे, मतलब कि जंगले बने एक हिसाब। हाँ जी, सप सरूपी बहुत है, कुछ वाई दूरी घेर ने, कुछ क्या करे, मैं हूँ मजबूरी में तो हूँ दिन कट रहे जी। पिंड की पंचायत नु नहीं गया? पिंड की पंचायत नु बहुत पंचायत आ रही है जी, वोटा के बाद कोई नहीं जी पुंगा जी फड़ता ना फड़ा। जिदा ये दस रहे ने भी वोटा का मंगण तो आते ने, वोटा के भेद असं नाल भी घूमे हैं, बाद विच भी साड़ी कोई सार नहीं ले। एक पंचायत देख ली, पांच साल बाद दूजी पंचायत देख ली, तुसी किसी नूं वोट नहीं पानी? क्या करे, मजबूर है हुण, जे आई भी जे अगली पंचायत आऊगी तां ओही पल्ला फड़ूगी, बांह फड़ूगी साडी, इन्हें नहीं फड़ी तां दूई आऊगी तां दूई फड़ूगी, मजे आई कम चलदा रहा जी। ਜਿੰਨੇ ਵੀ ਇਹ ਵੀਡੀਓ ਦੇਖ ਰਹੇ ਨੇ, ਇਸ ਵੀਡੀਓ ਨੂੰ ਮੈਡਮ ਅਨਮੋਲ ਗਗਨਮਨ ਤੱਕ ਜ਼ਰੂਰ ਪਹੁੰਚਾਇਓ। ਮੈਡਮ ਜੀ ਤੁਹਾਡਾ ਹਲਕਾ ਹੈ ਅਤੇ ਬਜ਼ੁਰਗ ਜੋੜੇ ਦਾ ਕਹਿਣਾ, ਵੋਟਾਂ ਦੇ ਟਾਈਮ ਅਸੀਂ ਤੁਹਾਡੇ ਨਾਲ ਵੀ ਘੁੰਮੇ ਹਾਂ, ਪਰ ਤੁਸੀਂ ਸਾਰ ਨਹੀਂ ਲਈ। ਸਾਰੀਆਂ ਸੰਗਤਾਂ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦੇ ਪਿੰਡ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਪਹੁੰਚੇ ਹਾਂ ਜੀ। ਸਾਰੀਆਂ ਸੰਗਤਾਂ ਦੇ ਅੱਗੇ ਇੱਕ ਬੇਨਤੀ ਹੈ, क्योंकि अज असी ओह वीडियो थोड़े सामने लेके आ रहे हैं। मुल्लांपुर गरीबदास दे विच एक बुजुर्ग जोड़ा पिछले 30-35 साल तो नरक भरी जिंदगी बतीत कर रहे ने, इत्थे रहण दा क्यों रह रहे ने, पूरी गलबात सुनावांगे, बुजुर्ग जोड़े नाल भी गलबात करांगे। मतलब कि सरकारां ने अज तक सार नहीं ली, इसे पिंड दे जंपल ने ना इत्थों दे लीडरां ने अज तक पुछिया भी जो मौजूदा सरकार है इन्हां दी सार ली जावे, क्योंकि नरक भरी जिंदगी बतीत कर रहे, ना इत्थे लाइट है ना इत्थे कोई पानी दी सुविधा। सो वीडियो नूं नाल दी नाल शेयर करियो। मुल्लांपुर गरीबदास हलके दीआं तस्वीरां ने ओह असीं तुहानूं दिखा रहे हां, बुजुर्ग जोड़े नाल गलबात करांगे। इह वीडियो उहनां समाज सेवी संस्था तक जरूर पहुँचाओ जिहड़े इस बुजुर्ग जोड़े की मदद कर सकन, क्योंकि इन्हां नूं लोड़ है, लोड़वंद ने। सो आओ चलदे हां उस बुजुर्ग जोड़े नाल गलबात करदे हां। बापू जी साडे नाल मौजूद ने ते गलबात करदे आ। बापू जी सत श्री अकाल जी। सत श्री अकाल जी। बापू जी की नाम है जी अपना? बलबीर सिंह है जी। बलबीर सिंह। बापू जी आही पिंड दे जंपल हो? हां जी हां जी हां जी, आही पिंड है जी। अच्छा, किन्नी उम्र होगी जी अपनी? मेरी जी 70 के गेड़ मौगी जी। 70 दी। हां जी। ਤੇ ਬਾਬਾ ਜੀ ਹਾਲਾਤ ਕੀ ਹੋ ਗਏ ਵੀ ਇੱਥੇ ਰਹਿਣ ਨੂੰ ਮਜਬੂਰ ਹੋ? ਮਜਬੂਰ ਹੋ ਗਏ ਜੀ, ਕਮਰਾ ਛੋਟਾ ਸਾ ਜੀ, ਉਹ ਗਿਰ ਗਿਆ, ਟੈਟੇ ਜੀ ਹੋ ਗਿਆ, ਕੋਈ ਪੌਣੇ ਤੇ ਮਜਬੂਰ ਹੋ ਗਏ, ਆਮਦਨ ਕੋਈ ਹੈ ਨਹੀਂ ਜੀ। ਇਸ ਕਰਕੇ ਵੀ ਉਰੇ ਰਹਿਣ ਬਥੇਰਾ ਕਰਿਆ ਜੀ, ਉਰੇ ਵੀ ਫਿਰ ਸਹੂਲਤ ਕੋਈ ਨਹੀਂ ਜੀ ਹੈ, ਨਾ ਪਾਣੀ ਨਾ ਬਿਜਲੀ ਕੋਈ ਵੀ ਨਹੀਂ ਹੈ। ਕਿੰਨੇ ਸਾਲ ਹੋ ਗਏ ਇਸ, ਆਪਾਂ ਜੇ ਗੱਲ ਕਰੀਏ ਵੀ ਟੀਨਾਂ ਦੇ ਹੇਠਾਂ ਰਹਿੰਦੇ? 30-35 ਸਾਲ ਹੋ ਗਏ ਜੀ। ਕੀ ਪੰਚਾਇਤ ਤੱਕ ਗੱਲ ਨਹੀਂ ਪਹੁੰਚਾਈ ਜਾਂ ਕਿਸੇ ਲੀਡਰ ਤੱਕ? ਪੰਚਾਇਤਾਂ ਤੱਕ ਵੀ ਕਹਿ ਲਿਆ ਜੀ, ਉਹ ਵਿਚਾਰੇ ਕਹਿੰਦੇ ਕੋਈ ਨਹੀਂ ਅਸੀਂ ਹੱਲ ਕਰੂੰਗੇ ਜੀ, ਹੱਲ ਕਿਸੇ ਨੇ ਨਹੀਂ ਕਰਿਆ, ਹੱਲ ਕਰ ਉਹ ਕਹੀ ਜਾਂਦੇ ਵੀ ਅਸੀਂ ਕਰੂੰਗੇ ਜ਼ਰੂਰ। ਵੋਟ ਪਾਉਂਦੇ ਹੋ? ਹਾਂ ਜੀ, ਵੋਟਾਂ ਪਾਉਂਦੇ ਜੀ ਅਸੀਂ। ਵੋਟਾਂ ਮੰਗਣ ਵੀ ਆਉਂਦੇ ਹੋ? ਹਾਂ ਜੀ, ਵੋਟਾਂ ਮੰਗਣ ਆਉਂਦੇ ਜੀ, ਆਹੀ ਐਵੇਂ ਉਹ ਰੱਖਦੇ ਜੀ ਉਹਨਾਂ ਕਿ ਮੂਹਰੇ ਬੇਨਤੀ ਕਰਦੇ ਵੀ ਸਾਡੀ ਕੋਈ ਸਮੱਸਿਆ ਦੂਰ ਕਰੋ, ਵੀ ਮਾੜਾ ਕੋਈ ਹੱਲ ਹੋਵੇ, ਬਿਜਲੀ ਕਾ ਹੋਵੇ, ਐਵੇਂ ਉਰੇ ਉਜਾੜ ਕੇ ਵਿੱਚ ਬੈਠੇ ਮੱਛਰ ਖਾ ਰਿਹਾ, ਕੋਈ ਸਾਡੀ ਕੋਈ ਨਹੀਂ ਸੁਵਿਧਾ ਹੋ ਰਹੀ ਜੀ। ਬੱਚੇ ਕਿੰਨੇ ਬਾਪੂ ਜੀ? ਜੀ ਮੇਰੇ ਪਾਸ ਦੋ ਗੁੱਡੀਆਂ, ਇੱਕ ਮੁੰਡਾ ਤਾਂ 5-6 ਸਾਲ ਦਾ ਹੋ ਕੇ ਗੁਜ਼ਰ ਗਿਆ ਤਾ, ਉਸ ਤੋਂ ਬਾਅਦ ਆਪਾਂ ਦੋ ਜਣੇ ਗੇ ਬੱਚਿਆਂ ਦੇ ਵਿਆਹ ਕਰਾਤੇ? ਹਾਂਜੀ, ਦੋ ਗੁੱਡੀਆਂ ਕਹਿੰਦੇ ਮੈਂ ਔਖੇ ਸੌਖੇ ਵਿਆਹ ਕਰਦੇ ਜੀ। ਹਾਂਜੀ, ਵਿਆਹ ਕਰਦੇ ਸੀ ਜੀ ਦੋਵਾਂ ਕੇ।
ਬਿਜਲੀ ਤੋਂ ਬਿਨਾ ਰਹਿਣਾ ਉਰੇ ਪਾਣੀ ਤੋਂ ਬਿਨਾ ਵੀ ਕਿੱਦਾਂ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਘਰ ਦਾ? ਹੁਣ ਕਿਆ ਕਰੇ ਜੀ, ਮਜਬੂਰੀ ਮੈਂ ਬੈਠੇ ਜੀ, ਹੁਣ ਮਜਬੂਰੀ ਤੇ ਹੁਣ ਜੀ ਆਪਾਂ ਨੂੰ ਮਾਨੇ ਤੇ ਕਿਆ ਉੱਪਰ ਨੂੰ ਹੈਗਾ, ਹੁਣ ਮਜਬੂਰ ਹੈ ਜੀ ਬਹੁਤ ਹੋਏ ਵੇ, ਹੁਣ ਨਾ ਤਾਂ ਕਮਾਈ ਹੈ। ਅੱਛਾ ਇੱਕ ਦੂਆ ਨੰਬਰ ਲੱਤ ਟੁੱਟ ਗਈ, ਦੋ ਤਿੰਨ ਸਾਲ ਹੋ ਗਏ ਬੈਠੇ ਘਰਾਂ ਨੂੰ, ਕੋਈ ਕਮਾਉਣ ਵਾਲਾ ਬਣੀ ਜੀ ਹੈ, ਹੁਣ ਸੁਣਾਈ ਵੀ ਹੁਣ ਐਵੇਂ ਕੀ ਛਪਾ ਕਰੇ, ਦਸ ਰੁਪਈਏ ਹੱਥ ਮਾਨੀ ਹੈ। ਲੱਤ ਕਿੱਦਾਂ ਟੁੱਟ ਗਈ? ਆ ਜੀ ਮੈਂ ਉਰੀ 'ਚ ਗਿਰ ਗਿਆ ਤਾ ਜੀ, ਰਸਤੇ ਮਾਉਂਦੇ ਆਉਂਦੇ ਗਿਰ ਗਿਆ, ਸੜਕ ਪਰ ਉੱਥੇ ਜਾ ਕੇ ਕਰਿਆ ਲੱਤ ਕਰੈਕ ਹੋ ਗਈ। ਮੇਰੀ ਬੜੀ ਗੁੱਡੀ ਨੇ ਆਪਣੇ ਪੱਲੇ ਪੇ ਲਾ ਕੇ ਤਾਂ ਮੈਨੂੰ ਸੁਰਜੀਤ ਹਸਪਤਾਲ ਮੈਂ ਇਲਾਜ ਕਰਾਇਆ, ਮੇਰਾ 50-60 ਹਜ਼ਾਰ ਰੁਪਈਆ ਵਿਚਾਰੀ ਮੇਰੀ ਕੁੜੀ ਨੇ ਲਾਈ ਹੈ। ਹਾਂਜੀ ਮਤਲਬ ਕਿ ਹੁਣ ਠੀਕ ਹੈ, ਲੱਤ ਮੇਰੀ ਤੁਰ ਫਿਰ ਸਕਦੇ ਹੋ? ਹਾਂਜੀ ਹਾਂਜੀ ਹੁਣ ਹੁਣ ਤਾਂ ਜੀ ਤੁਰਦੇ ਫਿਰਦੇ ਹਾਂ ਮਾੜੇ ਮੋਟੇ, ਬਾਹਰ ਅੰਦਰ ਜਾਇਆ ਆਉਂਦੇ ਜੀ, ਊਂ ਕੰਮ ਕਾਰ 'ਤੇ ਹੁਣ ਥੋੜ੍ਹੇ ਜਿਹੇ ਢਿੱਲੇ ਹੋ ਗਏ ਜੀ। ਘਰ ਦਾ ਗੁਜ਼ਾਰਾ, ਰਾਸ਼ਨ ਪਾਣੀ ਦੀ ਗੱਲ ਕਰੀਏ, ਰੋਟੀ ਪਾਣੀ? ਰੋਟੀ ਪਾਣੀ ਦਾ ਜੀ ਕੁਛ ਗੌਰਮੈਂਟ ਮਦਦ ਮਾਰ ਦਿੰਦੀ, ਕਣਕ ਫਰੀ ਗਈ, ਕੋਈ ਮੁੱਲ ਗਿਆ ਜੀ, ਕੋਈ ਪੈਨਸ਼ਨ ਆ ਜਾਂਦੀ ਸੀ ਕਰਕੇ ਐਵੇਂ ਧੱਕ ਮੜਾ ਕੇ ਚਲੀ ਜਾਂਦੀ ਜੀ ਥੋੜ੍ਹੀ ਬਹੁਤੀ। ਕਿਆ ਕਰਿਆ ਪ੍ਰਸ਼ਾਦੇ ਨੂੰ ਵੀ ਆਪ ਹੁਣ ਬੱਕਰੀਆਂ ਆਈਆਂ, ਬੱਕਰੀਆਂ ਕਿਸੇ ਸਿਰ ਪਰ ਆਪਣੇ ਦੁੱਧ ਦੁੱਧ ਵੇਚ ਦਿੰਦੇ, ਉਸ ਕਰਕੇ ਮਾਰਾ ਤੋਰੀ ਫੁਰਕਾ ਚੱਲ ਪੈਂਦਾ। ਮੈਂ ਜੀ ਕਰੀ ਜਾਂਦੇ ਜੀ, ਪਹੁੰਚ ਵੀ ਕਰੀ ਜਾਂਦੇ, ਆ ਕੇ ਮਿੱਠੀਆਂ ਗੋਲੀਆਂ ਦੇ ਦਿੰਦੇ, ਕੋਈ ਨਾ ਜੀ ਕਰੂੰਗੇ ਕੋਈ ਨਾ ਕਰੂੰਗੇ, ਕੋਈ ਸੁਣਦਾ ਸੁਣਾਉਂਦਾ ਜੀ ਹੈ ਜੀ, ਗਰੀਬ ਕੀ ਕੌਣ ਸੁਣਦਾ ਜੀ, ਗਰੀਬ ਕੀ ਕੋਈ ਨਹੀਂ ਸੁਣਦਾ, ਜਿੰਨੇ ਮਰਜ਼ੀ ਹੱਥ ਵਿਜੋੜੀ ਜਾ, ਮਿੰਨਤਾਂ ਕਰੀ ਜਾ, ਬੇਨਤੀਆਂ ਕਰੀ ਜਾ, ਗਰੀਬ ਕੀ ਨਹੀਂ, ਕੋਈ ਨਹੀਂ ਆਉਂਦਾ ਜੀ, ਇਹਦੇ ਸਭ ਡਰਦੇ ਜੀ। ਹਾਂਜੀ ਅਸੀਂ ਵੀ ਹੁਣ ਮਾਤਾ ਜੀ ਇੱਥੇ ਬੈਠੇ ਸੀਗੇ, ਆਏ ਸੀ ਜਦੋਂ ਅਤੇ ਕਹਿੰਦੇ ਵੀ ਬਾਪੂ ਜੀ ਗੁਰਦੁਆਰਾ ਸਾਹਿਬ ਬੈਠੇ ਨੇ। ਹਾਂਜੀ ਹਾਂਜੀ ਉੱਥੇ ਬੈਠ ਜਾਂਦੇ ਜੀ, ਉਰੇ ਹੁਣ ਗਰਮੀ ਹੈਗੀ, ਗਰਮੀ ਕਰਕੇ ਉੱਥੇ ਪੱਖਾ ਲੱਗਿਆ, ਉੱਥੇ ਦੋ ਘੜੀ ਬੈਠ ਜਾਂਦੇ ਜਾ ਕੇ ਜੀ, ਦੋ ਬੰਦੇ ਹੋਰ ਬੈਠੇ ਹੈਗੇ, ਗੱਲਾਂ ਬਾਤਾਂ ਕਰਕੇ ਆਪਣਾ ਟਾਈਮ ਪੂਰਾ ਹੋ ਜਾਂਦਾ, ਉੱਥੇ ਬੈਠ ਜਾਂਦੇ ਜੀ, ਉਰੇ ਹੁਣ ਗਰਮੀ ਮੈਂ ਬੈਠ ਨਹੀਂ ਹੁੰਦਾ, ਆਹ ਪੱਖੇ ਪੁੱਖੇ ਗੱਲ ਝੱਲੀ ਝੱਲ ਮਾਰੀ ਜਾਂਦੇ, ਕਿੰਨਾ ਕੁ ਜੀ ਬੈਠ ਜਾਂਦੇ, ਗਰਮੀ ਭੰਨ ਭੰਨ ਕੇ ਗਿਰਦੀ ਜੀ। ਬਾਪੂ ਜੀ 30-35 ਸਾਲ ਕੱਢੇ ਆ ਤੁਸੀਂ ਇਸ ਟੀਨਾਂ ਦੇ ਹੇਠ, ਮਤਲਬ ਸਾਤਾਂ ਦੇ ਵਿੱਚ ਤਾਂ ਬੜੀ ਦਿੱਕਤ ਆਉਂਦੀ ਹੋਊਗੀ ਕਿਉਂਕਿ ਸਾਰਾ ਕੱਚਾ ਪਿਆ। ਹਾਂਜੀ ਦਿੱਕਤ ਆਉਂਦੀ, ਪਾਣੀ ਅੰਦਰ ਮਾਰੇ ਜੀ, ਮਕਾਨ ਸਾਰਾ ਚੋ ਰਿਹਾ, ਇੱਕ ਪਾਣੀ ਸਾਰੀ ਰਾਤ ਕੱਢੀ ਜਾਂਦੇ ਹਾਂ, ਮੈਂ ਅੰਦਰ ਜਾ ਕੇ ਜਿਹੜਾ ਮਰਜ਼ੀ ਆ ਕੇ ਤਫਤੀਸ਼ ਕਰ ਲਓ, ਬਾਲੇ ਗਿਰ ਗਏ ਮੇਰੇ, ਬਾਲੇ ਟੁੱਟ ਟੁੱਟ ਕੇ ਗਿਰ ਰਹੇ, ਕੱਚਾ ਹੈਗਾ, ਕੱਚਾ ਮਕਾਨ ਪਾਇਆ ਵਾ ਤਾਂ ਜਿਹੜੇ ਮਾੜੇ ਮੋਟੇ ਬੱਲੇ ਉਹ ਗਿਰ ਗਏ, ਹੁਣ ਜੀ ਬਹੁਤ ਪਰੇਸ਼ਾਨ ਹੋਏ ਵੀ ਨਾ ਟੀਨਾ ਪਾਉਣੇ ਜੋਗੇ, ਨਾ ਪੱਕਾ ਉੱਪਰ ਕੋਈ ਚਾਦਰਾ ਪਾਉਣੇ ਜੋਗੇ ਹੈ। ਰਾਤ ਨੂੰ ਜਿਹੜਾ ਦਰਵਾਜ਼ਾ ਲੱਗਿਆ ਹੋਇਆ ਤੁਸੀਂ ਆ ਬਣਾਇਆ ਹੋਇਆ, ਹਾਂਜੀ ਮੈਨੂੰ ਲੱਗਦਾ ਆਪ ਹੀ ਕਿਸੇ ਚੀਜ਼ ਦਾ ਬਣਾਇਆ ਹੋਇਆ। ਹਾਂਜੀ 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 ਆਹ ਬੋਰਡ ਦਾ ਬਣਾਇਆ ਵਾ ਜੀ। ਅੱਛਾ ਹਾਂਜੀ ਬੋਰਡ ਦਾ ਬਣਾ ਕੇ ਲਾਇਆ ਵੀ ਅੰਦਰ ਚੱਲ ਬੈਠ ਜਾਂਦੇ, ਅੜੋ ਉਗ ਲੈਂਦੇ ਇਸ ਨੂੰ ਹਵਾ ਪਾਣੀ 'ਤੇ, ਮੀਂਹ ਪਾਣੀ 'ਤੇ, ਨਹੀਂ ਹੋਰ ਕਿਹੜੀ ਉਰੇ ਸੱਪ ਸੁੱਪ ਵੀ ਇੱਥੇ ਲੱਗਦਾ ਵੀ ਜਿਹੜੇ ਹਿਸਾਬ ਨਾਲ ਹਾਲਾਤ ਨੇ ਸਾਰਾ ਤਾਂ ਉਰੇ ਮਤਲਬ ਕਿ ਜੰਗਲੇ ਬਣਿਆ ਇੱਕ ਹਿਸਾਬ ਨਾਲ ਜੀ। ਹਾਂਜੀ ਸੱਪ ਸਰੂਪੀ ਬਹੁਤ ਹੈ, ਕੋਈ ਦਵਾਈ ਦਵਾਈ ਗੇਰ ਨੇ ਕੋਈ ਪੁੱਛੇ, ਕਿਆ ਕਰੇ ਮੈਂ ਹੁਣ ਮਜਬੂਰੀ, ਮੈਂ ਤਾਂ ਹੁਣ ਦਿਨ ਕੱਟ ਰਹੇ ਜੀ। ਹਾਂਜੀ ਕਿਆ ਕਰੇ ਫਿਰ ਹੁਣ ਕਿੱਥੇ ਨੂੰ ਜਾਵਾਂ ਜੀ, ਕਿੱਥੇ ਜਾ ਕੇ ਐਵੇਂ ਟਾਈਮ ਕੱਢਣਾ ਹੈ, ਹੁਣ ਇੱਥੇ ਹੀ ਟਾਈਮ ਕੱਢਣਾ ਪੈਣਾ ਹੈਗਾ, ਜ਼ਿੰਦਗੀ ਇੱਕ ਬਸ ਇੱਕ ਜ਼ਿੰਦਗੀ ਬਸਰ ਕਰ ਰਹੇ, ਹੋਰ ਕੁਛ ਨਹੀਂ ਹੈ, ਹੋਰ ਉਰੇ ਕੁਛ ਨਹੀਂ ਹੈ, ਉਹਦਾ ਜ਼ਿੰਦਗੀ ਹੈਗਾ ਵੀ ਆਪਣਾ ਟਾਈਮ ਹੀ ਪੂਰਾ ਕਰ ਰਹੇ। ਸਮੱਸਿਆ ਹਰ ਰਹਿਣੇ ਕੀ ਆ, ਬਿਜਲੀ ਕੀ, ਉਹ ਕਿਆ ਕਰ ਰਹੇ ਨੇ, ਕਿਸੇ ਨੂੰ ਨੱਠਾ, ਕਿਸੇ ਨੂੰ ਕਿਹਾ, ਕਿਹਨੂੰ ਕਹੇ, ਕਦੇ ਕਿਸੇ ਨੇ ਕਿਹਾ ਨਹੀਂ ਵੀ ਬਜ਼ੁਰਗੋ ਤੁਹਾਡਾ ਅਸੀਂ ਮਕਾਨ ਬਣਾ ਦਈਏ? ਨਾ ਜੀ ਕਿਸੇ ਨੇ ਨਹੀਂ ਜੀ ਮਾਰੀ, ਹਾਂਗਾ ਨਾਰਾ ਕਿਸੇ ਨੇ ਨਹੀਂ ਮਾਰਿਆ, ਨਾ ਜੀ ਜ਼ਮੀਨਾਂ ਵਿਕੀਆਂ ਵੀ ਹੈ, ਵੇਚ ਵੀ ਰਹੇ ਹੈ, ਬੜੇ ਬੜੇ ਤਕੜੇ ਮੂਹਰੇ ਉਹ ਬੈਠੇ ਹੈਗੇ ਜੀ, ਡੀਲਰ ਬੈਠੇ ਕਿਸੇ ਨੇ ਜੀ, ਸਾਨੂੰ ਨਹੀਂ ਹੌਸਲਾ ਦਿਆ ਇੰਨਾ ਵੀ ਅਸੀਂ ਸਾਨੂੰ ਬਣਵਾ ਕੇ ਦਿੰਦੇ ਹਾਂ, ਸਾਰੀ ਹੈਲਪ ਕਰਦੇ, ਨਾ ਜੀ ਨਾ ਕਿਸੇ ਨੇ ਨਹੀਂ ਮਾਰੀ ਬਾਹ ਫੜੀ, ਕੋਈ ਨਹੀਂ ਆਇਆ ਅੱਜ ਤੱਕ ਜੀ ਨਾ, ਹੁਣ ਦੇਖਦੇ ਜਿਹੜੀ ਹੁਣ ਗੌਰਮੈਂਟ ਆਈ ਹੈ, ਫਰਿਆਦ ਕਰਦੇ ਜੇ ਮਾਰੀ ਬਾਹ ਫਗ ਲਵੇ ਤਾਂ ਚੰਗੀ ਗੱਲ ਹੈ, ਵੋਟ ਮੰਗਣ। ਹਾਂਜੀ ਸਾਰੇ ਆਏ ਜੀ, ਗਗਨ ਮਾਨ ਆਈ ਸੀ ਜੀ, ਕੋਈ ਗੈਲ ਵੀ ਫਿਰੇ ਅਸੀਂ, ਉਹਨਾਂ ਨੂੰ ਵੋਟਾਂ ਵੀ ਪਾਈਆਂ ਅਸੀਂ। ਉਹਨਾਂ ਨੇ ਕੋਈ ਤੁਸੀਂ ਕਿਹਾ ਉਹਨਾਂ ਨੂੰ ਵੀ ਅਸੀਂ ਇੱਥੇ ਰਹਿਣ ਨੂੰ ਮਜਬੂਰ ਹਾਂ? ਸਭ ਕਹਿ ਲਿਆ ਜੀ, ਉੱਥੇ ਵੀ ਗਏ ਸੀ ਦਫ਼ਤਰ ਮੈਂ ਵੀ ਜਾ ਕੇ ਆਏ ਸੀ, ਅਸੀਂ ਬੇਨਤੀ ਵੀ ਕਰੀ ਸੀ, ਕਹਿੰਦੀ ਹਾਂ ਕੋਈ ਨਾ ਹੱਲ ਕਰੂੰਗੇ, ਜਦ ਉਰੇ ਇਹ ਪੀਲੇ ਪੰਜੇ ਵਾਲੀਆਂ ਉਰੇ ਮਸ਼ੀਨਾਂ ਘੁੰਮੀਆਂ ਜਾਊਗੇ, ਦਫ਼ਤਰ ਵੀ ਜਾ ਕੇ ਆਏ ਸੀ ਅਸੀਂ, ਉਹ ਕਹਿੰਦੀ ਕੋਈ ਗੱਲ ਨਹੀਂ ਵੀ ਸਾਰਾ ਕੋਈ ਹੱਲ ਕਰੂੰਗੇ, ਹੱਲ ਹੁਣ ਤਾਂ ਕੋਈ ਦਿਖਦਾ ਨਹੀਂ, ਕੱਢਿਆ ਵਾ ਨਹੀਂ ਦਿਖਦਾ, ਕੋਈ ਆਸ ਵੀ ਹੈ ਨਹੀਂ ਵੀ ਹੋ ਜੂਗਾ ਜਾਂ ਨਹੀਂ ਹੋ ਜੂਗਾ, ਆਹ ਤਾਂ ਹੁਣ ਮਹਾਰਾਜੇ ਜਾਣਦਾ ਜੀ। ਹਾਂਜੀ ਬਗਾਨੇ ਤੱਕ ਕੰਮ ਹੈ ਜੀ, ਹੁਣ ਕੰਮ ਵੀ ਕਿਆ ਕਰਦੇ ਗਰੀਬ ਆਦਮੀ, ਕੀ ਕਿਆ ਪਹੁੰਚੇ ਜੀ, ਰੋਜ਼ ਜਾਣਾ ਆਉਣਾ ਕਿ ਕਿੱਥੇ ਕਿਹੜੇ ਦਫ਼ਤਰ ਮੈਂ ਜਾਵਾਂ, ਕਿਹਨੂੰ ਅਸੀਂ ਫਰਿਆਦ ਕਰੇ, ਹੁਣ ਗਰੀਬ ਆਦਮੀ ਭਾਈ ਨਹੀਂ ਪਹੁੰਚਣੀ ਜੀ ਹੈ। ਤਸਵੀਰਾਂ ਦੇਖਿਓ ਵੀ ਬੜੀਆਂ ਤਰਸਯੋਗ ਨੇ, ਵੀਡੀਓ ਸ਼ੇਅਰ ਕਰਿਓ ਕਿਉਂਕਿ ਬਜ਼ੁਰਗ ਜੋੜਾ ਹੈ, ਦੇਖ ਸਕਦੇ ਹੋ ਵੀ ਮੁੱਲਾਂਪੁਰ ਗਰੀਬ ਦਾਸ ਦੀ ਤਸਵੀਰਾਂ ਨੇ ਜਿੱਥੇ ਅਸੀਂ ਇਸ ਟਾਈਮ ਬੈਠੇ ਹਾਂ, ਮਤਲਬ ਕਿ ਪਿੱਛੇ
ਉੱਪਰ ਇੱਕ ਵਾਰ ਨਿਗਾਹ ਮਾਰ ਕੇ ਦੇਖੋ ਵੀ ਆਪਾਂ ਇੱਕ ਵਾਰ ਸੋਚ ਵੀ ਨਹੀਂ ਸਕਦੇ ਵੀ ਆਪਾਂ ਇੱਥੇ ਰਹਿ ਸਕਦੇ ਹਾਂ। ਇਹ ਬਜ਼ੁਰਗ ਜੋੜਾ ਪਿਛਲੇ 30-35 ਸਾਲ ਤੋਂ ਇੱਥੇ ਰਹਿ ਰਿਹਾ, ਮਤਲਬ ਕਿ ਆਸੇ ਪਾਸੇ ਜੰਗਲ ਟਾਈਪ ਹੈ, ਮਤਲਬ ਕਿ ਕੱਖ ਕੰਡਾ ਖੜ੍ਹਾ, ਮਤਲਬ ਕਿ ਬੂਟੀਆਂ ਖੜ੍ਹੀਆਂ ਨੇ, ਮਤਲਬ ਕਿ ਸੱਪ ਵੀ ਘੁੰਮਦੇ ਹੋਣਗੇ, ਜਾਨਵਰ ਵੀ ਘੁੰਮਦੇ ਹੋਣਗੇ, ਕੋਈ ਵੀ ਚੀਜ਼ ਇਹਨਾਂ ਦੇ ਕਿਸੇ ਵੀ ਟਾਈਮ ਲੜ ਸਕਦੀ ਆ। ਅਤੇ ਜਿੱਦਾਂ ਇਹ ਦੱਸ ਰਹੇ ਨੇ ਵੀ ਵੋਟਾਂ ਦਾ ਮੰਗਣ ਤਾਂ ਆਉਂਦੇ ਨੇ, ਵੋਟਾਂ ਦੇ ਭੇਜ ਅਸੀਂ ਨਾਲ ਵੀ ਘੁੰਮੇ ਹਾਂ ਬਾਅਦ ਵਿੱਚ ਵੀ ਸਾਡੀ ਕੋਈ ਸਾਰ ਨਹੀਂ ਲਈ। ਬਜ਼ੁਰਗੋ ਕੀ ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਲੱਗਦਾ ਵੀ ਅਗਰ ਕੋਈ ਕੋਈ ਤੁਹਾਡੀ ਮਦਦ ਕਰਨੀ ਚਾਹੁੰਦਾ ਹੋਵੇ? ਹਾਂਜੀ ਹਾਂਜੀ ਹਾਂਜੀ, ਜੀ ਆਇਆਂ ਨੂੰ ਕਹੋਗੇ, ਉਹਨਾਂ ਦੇ ਹੱਥ ਬੰਨਣਗੇ ਵੀ ਮਾਰੇ ਚੰਗੀ ਹੈਗਾ, ਸਾਡੀ ਕੋਈ ਮਦਦ ਕਰ ਰਿਹਾ, ਧੰਨਵਾਦ ਉਹਨਾਂ ਦਾ ਕਰੂੰਗੇ, ਸ਼ੁਕਰਾਨਾ ਕਰੂੰਗੇ, ਮਹਾਰਾਜ ਕਰਵਾ ਰਿਹਾ ਉਹਨਾਂ ਦੇ, ਐਵੇਂ ਕਰਵਾਉਂਗੇ ਜੀ ਉਹਨਾਂ ਦੇ। ਕਦੀ ਪਿੰਡ ਦੀ ਪੰਚਾਇਤ ਨੂੰ ਨਹੀਂ ਕਿਹਾ? ਪਿੰਡ ਦੀ ਪੰਚਾਇਤ ਨੂੰ ਬਹੁਤ ਪੰਚਾਇਤ ਆ ਰਹੀਆਂ ਜੀ, ਵੋਟਾਂ ਦੇ ਬਾਅਦ ਕੋਈ ਨਹੀਂ ਜੀ ਉਂਗਲੀ ਫੜਦਾ ਨਾ ਫੜਾਉਂਦਾ, ਪਹਿਲਾਂ ਸਭ ਕੁਝ ਕਹਿੰਦੇ ਵੀ ਵੋਟਾਂ ਦੇ ਬਾਅਦ ਸਾੜਾ ਆ, ਉਹ ਕੰਮ ਕਰੂੰਗੇ ਆਹ ਕੰਮ ਕਰੂੰਗੇ, ਮੈਂ ਕਰਦੇ ਕਰਾਉਂਦੇ ਕੁਛ ਨਹੀਂ ਜੀ, ਇੱਥੇ ਚੁੱਕਰੀ ਸੀਮਤ ਹੈ ਵੀ ਹਾਂ ਕਰੂੰਗੇ, ਕਰਦਾ ਕਰਾਉਂਦਾ ਕੋਈ ਨਹੀਂ ਹੈ। ਹੁਣ ਜਦੋਂ ਤੁਸੀਂ ਕਹਿ ਰਹੇ ਹੋ ਵੀ 30-35 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਜੋ ਤੁਸੀਂ ਇੱਕ ਪੰਚਾਇਤ ਦੇਖ ਲਈ, 5 ਸਾਲ ਬਾਅਦ ਦੂਜੀ ਪੰਚਾਇਤ ਦੇਖ ਲਈ, ਤੁਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ ਸੀ? ਕਿਆ ਕਰੀ, ਮਜਬੂਰ ਹੈ ਹੁਣ ਵੀ ਜੇ ਆਈ ਵੀ ਜੇ ਅਗਲੀ ਪੰਚਾਇਤ ਆਊਗੀ ਤਾਂ ਉਹੀ ਪੱਲਾ ਫੜੂਗੀ, ਬਾਂਹ ਫੜੂਗੀ ਸਾਡੀ, ਇਹਨਾਂ ਨਹੀਂ ਫੜੀ ਤਾਂ ਦੂਈ ਆਊਗੀ ਤਾਂ ਦੂਈ ਫੜੂਗੀ, ਮੈਂ ਜੀ ਆਹੀ ਕੰਮ ਚੱਲਦਾ ਰਿਹਾ ਜੀ, ਮਿੱਠੀਆਂ ਗੋਲੀਆਂ ਮੈਂ ਦੇ ਦਿੰਦੇ, ਵੋਟਾਂ ਮੈਂ ਬਾਂਹ ਦਿੰਦੇ। ਮੈਂ ਤੁਹਾਨੂੰ ਉਮੀਦ ਸੀ ਵੀ ਜੇ ਪਿਛਲੀ ਪੰਚਾਇਤਾਂ ਨੇ ਸਾਡੀ ਬਾਂਹ ਨਹੀਂ ਫੜੀ ਸ਼ਾਇਦ ਅਗਲੀ ਫੜੂਗੀ। ਹਾਂਜੀ ਹਾਂਜੀ, ਪਰ ਤੁਸੀਂ ਤਾਂ ਹੀ ਨਾਲ ਘੁੰਮਦੇ ਰਹੇ ਵੋਟਾਂ ਪਾਉਂਦੇ। ਹਾਂਜੀ ਹਾਂ, ਇਸੀ ਗੱਲ ਕਰਕੇ ਵੀ ਕੋਈ ਨਾ ਕੋਈ ਗਰੀਬ ਕੀ ਸੁਣੂਗਾ ਜੀ, ਵੀ ਪਿਛਲੀ ਨਹੀਂ ਚਲੋ ਅਗਲੀ ਉਹ ਸਹੀ, ਕੋਈ ਨਹੀਂ ਇਸ ਤਰ੍ਹਾਂ ਕਰਕੇ ਚਲੇ ਜਾਂਦੇ ਵੀ ਹਾਂ ਜੀ ਹਾਂ ਸਾਰਾ ਕੰਮ ਕਰੂੰਗੇ ਕਰੂੰਗੇ, ਬਾਅਦ ਮਾ ਭੁੱਲ ਜਾਂਦੇ ਜੀ ਸਾਨੂੰ, 5 ਸਾਲ ਬੀਤ ਜਾਂਦੇ ਹਾਂ ਹੱਥ ਬੰਨਦੇ ਆ, 5 ਸਾਲ ਹਮੇ ਹੱਥ ਬੰਨੀ ਜਾਂਦੇ, ਫਿਰ ਵੀ ਸਾਡਾ ਕੰਮ ਆ ਉਹ ਕਰ ਦਿਓ ਆਹ ਕਰ ਦਿਓ, ਕਰਦੇ ਕਰਾਉਂਦਾ ਕੋਈ ਨਹੀਂ ਹੈ, ਬੈਠੇ ਤੋਂ ਕਦੇ ਸੀਮਤ ਹੈ, ਵੋਟਾਂ ਤੋਂ ਕਦੇ ਸੀਮਤ ਹੈ ਵੀ ਕੰਮ। ਜਿੰਨੇ ਵੀ ਇਹ ਵੀਡੀਓ ਦੇਖ ਰਹੇ ਨੇ ਇਸ ਵੀਡੀਓ ਨੂੰ ਮੈਡਮ ਅਨਮੋਲ ਗਗਨਮਨ ਤੱਕ ਜ਼ਰੂਰ ਪਹੁੰਚਾਇਓ। ਮੈਡਮ ਜੀ ਤੁਹਾਡਾ ਹਲਕਾ ਹੈ ਅਤੇ ਬਜ਼ੁਰਗ ਜੋੜੇ ਦਾ ਕਹਿਣਾ ਵੋਟਾਂ ਦੇ ਟਾਈਮ ਅਸੀਂ ਤੁਹਾਡੇ ਨਾਲ ਵੀ ਘੁੰਮੇ ਹਾਂ, ਪਰ ਤੁਸੀਂ ਸਾਰ ਨਹੀਂ ਲਈ। ਬਜ਼ੁਰਗ ਜੋੜੇ ਨੇ ਦੱਸਿਆ ਵੀ ਅਸੀਂ ਪਿਛਲੇ 30-35 ਸਾਲਾਂ ਤੋਂ ਮੁੱਲਾਪੁਰ ਗਰੀਬ ਦਾਸ ਦੇ ਵਿੱਚ ਰਹਿ ਰਹੇ ਹਾਂ, ਸੋ ਇੱਥੋਂ ਦੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਅਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਇਸ ਗਰੀਬ ਪਰਿਵਾਰ ਦੀ ਸਾਰ ਲਈ ਜਾਵੇ, ਕਿਉਂਕਿ ਇੱਥੇ ਲਾਈਟ ਨਹੀਂ ਹੈ, ਪੱਖਾ ਨਹੀਂ ਹੈ, ਟੀਨਾਂ ਦੇ ਹੇਠਾਂ ਰਹਿਣ ਨੂੰ ਮਜਬੂਰ ਨੇ, ਪਿੱਛੇ 'ਚ ਬਰਸਾਤਾਂ ਆਈਆਂ ਸੀਗੀਆਂ, ਸਾਰਾ ਪਾਣੀ ਅੰਦਰ ਚਲਾ ਜਾਂਦਾ, ਹੁਣ ਸਰਦੀਆਂ ਆ ਰਹੀਆਂ, ਮਤਲਬ ਕਿ ਰਹਿਣ ਨੂੰ ਬਹੁਤ ਔਖਾ ਦਿਨ ਬਤੀਤ ਕਰ ਰਹੇ ਨੇ ਇੱਥੇ, ਜੋ ਦਿਨ ਕੱਟ ਰਹੇ ਨੇ। ਅਤੇ ਅੰਕਲ ਜੀ ਨੇ ਦੱਸਿਆ, ਬਾਪੂ ਜੀ ਨੇ ਵੀ ਮੇਰੀ ਲੱਤ ਵੀ ਟੁੱਟੀ ਹੋਈ ਸੀਗੀ, ਚਲੋ ਇਹਨਾਂ ਦੀ ਬੇਟੀ ਨੇ ਮਦਦ ਕੀਤੀ, ਲੱਤ ਦਾ ਆਪਰੇਸ਼ਨ ਹੋ ਗਿਆ, ਪਰ ਕੰਮ ਕਰਨੇ ਕੋਈ ਕਰ ਸਕਦੇ ਕਿਉਂਕਿ ਰਾਸ਼ਨ ਪਾਣੀ ਨੂੰ ਬੜਾ ਔਖਾ ਹੁੰਦਾ ਇੱਥੇ, ਮਤਲਬ ਕਿ ਦਿਨ ਬਤੀਤ ਕਰਨੇ ਬੜੇ ਔਖੇ ਨੇ। ਸੋ ਇੱਥੋਂ ਦੇ MLA ਮੌਜੂਦਾ MLA ਮੈਡਮ ਅਨਮੋਲ ਗਗਨਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਮੈਡਮ ਜੀ ਤੁਹਾਨੂੰ ਲੋਕਾਂ ਤੋਂ ਬਹੁਤ ਉਮੀਦਾਂ ਨੇ, ਇਹਨਾਂ ਨੇ ਵੀ ਤੁਹਾਨੂੰ ਵੋਟ ਪਾਈ ਹੈ, ਸੋ ਇਹਨਾਂ ਦੀ ਜੋ ਬਣਦੀ ਮਦਦ ਹੈ ਉਹ ਤੁਹਾਡੇ ਵੱਲੋਂ ਤੁਹਾਡੀ ਮੌਜੂਦਾ ਸਰਕਾਰ ਵੱਲੋਂ ਵੀ ਕੀਤੀ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਜੋ ਆਮ ਲੋਕਾਂ ਦੀ ਸਰਕਾਰ ਹੈ, ਇਹਦੇ ਸਮਾਜ ਸੇਵੀਆਂ ਨੂੰ ਬੇਨਤੀ ਕਰਦੇ ਹਾਂ ਇਸੇ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਅਤੇ ਇਹਨਾਂ ਦੀ ਮਦਦ ਕੀਤੀ ਜਾਵੇ। ਸੋ ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰਦੇ ਰਹੋ ਤਾਂ ਕਿ ਜੋ ਇਹ ਵੀਡੀਓ ਹੈ ਇਲਾਕੇ ਦੇ ਸਮਾਜ ਸੇਵੀਆਂ ਤੱਕ ਪਹੁੰਚੇ। ਧੰਨਵਾਦ ਜੀ। ਮੁੱਲਾਂਪੁਰ ਦੇ ਜੰਪਲ ਸਮਾਜ ਸੇਵੀ ਅਰਵਿੰਦ ਪੁਰੀ ਜੀ ਸਾਡੇ ਨਾਲ ਮੌਜੂਦ ਹੈ। ਪੁਰੀ ਸਾਹਿਬ, ਤੁਹਾਡੇ ਨੌਲੇਜ ਵਿੱਚ ਹੈ ਇਹਨਾਂ ਦਾ ਪਰਿਵਾਰ ਦਾ ਜੋ ਇੱਥੇ ਰਹਿ ਰਹੇ ਨੇ? ਬਿਲਕੁਲ ਜੀ, ਮੈਂ ਬਲਵੀਰ ਸਿੰਘ ਜੀ, ਇਹ ਬਜ਼ੁਰਗ ਸਾਡੇ ਮਾਤਾ ਜੀ ਇਹ ਬੈਠੇ, ਇਹ ਮੇਰੇ ਖਿਆਲ 70 ਸਾਲ ਦੀ ਇਹਨਾਂ ਦੀ ਉਮਰ ਹੋ ਗਈ ਹੈ ਅਤੇ ਪਿਛਲੇ 35-40 ਸਾਲ ਤੋਂ ਇਹ ਇੱਥੇ ਇੱਕ ਟੁੱਟੀ ਜੀ ਆ ਝੁੰਗੀ ਦੇ ਵਿੱਚ ਇਹ ਰਹਿ ਰਹੇ ਨੇ। ਸੋ ਇਹ ਮੈਂ ਤਾਂ ਦੇਖੋ ਬੇਨਤੀ ਕਰ ਸਕਦਾ, ਸਾਡਾ ਟਰੱਸਟ ਹੈ, ਟਰੱਸਟ ਵੱਲੋਂ ਅਸੀਂ ਇੱਥੇ ਬੜੀ ਪ੍ਰਪੋਜ਼ਲ, ਅੱਜ ਤੋਂ 25-30-35 ਸਾਲ ਪਹਿਲਾਂ ਵੀ ਅਸੀਂ ਬਹੁਤ ਪ੍ਰਪੋਜ਼ਲਾਂ ਦਿੱਤੀਆਂ ਵੀ ਗਰੀਬਾਂ ਵਾਸਤੇ 200-400 ਮਕਾਨ ਬਣਾ ਕੇ ਇਹਨਾਂ ਨੂੰ ਫਰੀ ਆਫ, ਜਿਹੜੇ ਜ਼ਰੂਰਤਮੰਦ ਆ ਗਰੀਬ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਦੇ ਜਾਣ। ਜ਼ਮੀਨ ਇੱਥੇ ਬਹੁਤ ਪਈ ਹੈ, ਸ਼ਾਮਲਾ ਜ਼ਮੀਨ 450-500 ਏਕੜ ਹੈ, ਪਰ ਨਹੀਂ ਸਰਕਾਰ ਦੀ ਪੋਲਿਸੀਆਂ ਕਹਿ ਲਓ ਜਾਂ ਆਪਣਾ ਪੰਚਾਇਤ ਪੱਧਰ 'ਤੇ, ਕਿਉਂਕਿ ਦੇਖੋ ਪੰਚਾਇਤ ਇਜ਼ ਦਾ ਅਥਾਰਟੀ ਇੱਥੇ ਦੀ, ਉਹਨਾਂ ਨੇ ਮਨਜ਼ੂਰੀ ਦੇਣੀ ਹੈ, ਤੁਸੀਂ ਅੱਜ ਮਨਜ਼ੂਰੀ ਦਿਓ ਅਸੀਂ ਇਹਨਾਂ ਦਾ ਮਕਾਨ ਬਣਾ ਕੇ ਵਧੀਆ ਦਿੰਦੇ। ਹੋਰ ਵੀ ਜਿਹੜੇ ਆਸ ਪਾਸ ਗਰੀਬ ਹੈ, ਮੈਂ ਬਹੁਤ ਵਾਰ ਆ ਲਿਆ ਇੱਥੇ, ਬਹੁਤ ਵਾਰ ਹੋਇਆ, ਕਦੀ ਸਰਕਾਰ ਦੇ ਪੁੱਡਾ ਦੀ ਜੇ ਵੀ ਸੀ ਮਸ਼ੀਨਾਂ ਆ ਕੇ ਇੱਥੇ ਤੋੜ ਫੋੜ ਕਰਦੀਆਂ, ਅਤੇ ਇਹ ਵਿਚਾਰੇ ਕੀ ਕਰਨ, ਇਹ ਤਾਂ ਜੀਣ ਤੋਂ ਬਹਾਲ ਨਵਹਾਲ ਹੋਏ ਵੇ। ਹੁਣ ਮੇਰੇ ਖਿਆਲ ਮੈਨੂੰ ਯਾਦ ਹੈ 20-25 ਸਾਲ ਪਹਿਲਾਂ ਤੋਂ ਮੈਂ ਜਗਮੋਹਨ ਸਿੰਘ ਕੰਗ ਨੂੰ ਮੈਂ ਬਹੁਤ ਵਾਰ ਲਿਖ ਕੇ
दिता इस बारे भी ये गरीबां दे जिहड़े है भी वह करवाए जाण सरकार पद्धर ते केंद्र सरकार तो मदद लै लो स्टेट सरकार कर सकती है चलो ट्रस्ट भी कर सकता हुण असी इत्थे मेन सहूलतां देण लई ही असी तरस गए सीवरेज पा रहे सी ये 25 साल पहला नहीं अज तक देखो की हाल है गंदियां नालियां बुरे हाल है बीमारियां है हुण ये तो बैठी ही बीमारी दे उहदे जंगल च है देखो इत्थे सप सरिंडे पता नहीं की है मतलब कि बहुत बुरा हाल है सो मैं तो सरकार नू हुण चलो सरकार साढ़े मंत्री है बीबी अनमोल गगन मान जी मैं उन्होंने बेनती करदा मुख्यमंत्री भगवंत मान जी नू करदा भी ये जिहड़ी इन्हां नू जिहड़ियां बेसिक सहूलतां चाहीदियां गरीबां नू उन्हां नू आके देख के ये पहल दे आधार ते लागू कराईआं जाण रही गल इत्थे कुछ टैक्निकल प्रॉब्लम है जिहड़ी कि इन्हां नू नहीं जिद्दां बिजली पानी कनैक्शन इत्थे नहीं मिल सकदा उहदे कुछ रीज़न है जे सरकार दवे अलाउ करे लिया लिखवा के तुसीं मैनूं 2 घंटे च मैं कल नूं बिजली पानी एवरीथिंग मैं इत्थे प्रोसैस करा दूंगा है इन्हां दा मकान बनना शुरू हो जाएगा बहुत साडे कोल घरे आमदन नहीं है भी असीं मकान वगैरह किद्दां हुण इह फिर इस हालात च की आमदन है ये देखो एक पासे लत टुटी हुई है एक पासे हालात देखो देखो किदा कपड़े लीर फटे हुए जोड़ जोड़ के इन्होंने अपना गुजारा कर रहे हैं कोई बिजली नहीं पानी नहीं तुम घंटा आप बैठ के दिखा दिए बिना बिजली अज की डेट च है तो यदा नरक भरी जिंदगी जी रहे सो मैं साड़ी MLA मंत्री ने भी बेनती करूँगा भी तुम पहल के आधार से सरकार तो पोलिसी क्लीयर कराओ पोलिसी क्लीयर करा के सरकार करे देखो सरकार पंचायत ये पहल के आधार से सारा कुछ कर सकते ये करन साडे वर्गिया की तो चलो जगमोहन कंग नूं मैं 10 बार इस चीज दित्ती डीसी साहब भी उरे उदों आए सीगे 25 साल पहला ये सारिया चीजा ध्यान च रिटन च दित्तियां हो गया बस अगे जाके ब्रेक लगवा दिंदे आ ਇਹ ਨਹੀਂ ਦੇਖੋ ਵੋਟਾਂ ਤੱਕ ਸੀਮਿਤ ਹੋ ਜਾਂਦੇ ਨੇ ਲੋਕ ਵੋਟਾਂ ਲਈਆਂ ਉਹ ਤੋਂ ਬਾਅਦ ਤੂੰ ਕੌਣ ਮੈਂ ਕੌਣ ਅਤੇ ਇਹਨਾਂ ਦਾ ਫਰਜ਼ ਬਣਦਾ ਇਹ ਵੀ ਸਾਡੀ ਡਿਊਟੀ ਹੈ ਵੀ ਅਸੀਂ ਗਰੀਬਾਂ ਦੀ ਜੋ ਸਰਕਾਰ ਦੀਆਂ ਪੋਲਿਸੀਆਂ ਚੱਲੀਆਂ ਆਈਆਂ ਘੱਟੋ ਘੱਟ 70-80% ਤਾਂ ਲਾਗੂ ਕਰਾਈਏ ਚਲੋ ਸਾਰੀਆਂ ਨਹੀਂ ਇਹ ਕਰਾ ਸਕਦੇ ਮੈਂ ਸਮਝਿਆ ਪਰ ਜਿੰਨੀਆਂ ਕਰਾ ਸਕਦੇ ਉਹ ਤਾਂ ਕਰਾਈਏ ਨਾ ਤਾਂ ਕਿ ਇਹ ਵਿਚਾਰੇ ਇਸ ਹਾਲਾਤ 'ਚ ਇਹ ਇਕੱਲੇ ਨਹੀਂ ਹੈ आस पास होर भी बहुत है मेरे को बहुत बजुर्गों ने मैं इन्हों रिकॉर्ड लेके मैं हूँ पिछे भी मैंने बुलाया सी इन्होंने इतने मैंने कहा भी सारे तुम अपना रिटर्न च दो सरकार नू फिर मैं थोड़े नाल जिथे जाना मैं जाके मैं भी अपनी हेल्प करता हूँ असी इतने कुछ नहीं कर सकते देखो तुम ठीक है बेनती कर रहे हैं समय समय जागरूक कर रहे हैं असं थोड़ा धन्यवाद करते हैं देखो मीडिया का बहुत बड़ा रोल है तुम वो तो कर रहे हो पर टैक्निकल प्रॉब्लम है ना तो ये सरकार कुछ कर सकती है जी जो हालात च है हैं वो पोलिसी पास करनी है सरकार ने पंचायत ने लिख के देना भी हाँ जी असी एग्री हैं पर जे हुण ये कोर्ट कचहरियां च इत्थे झगड़े चल रहे हैं कभी वह देता कभी वह देता पर हुण मेरा ख्याल भी आने वाले टाइम च यह सरकार नूं ये सारा पारदर्शी तरीके नाल लैंड क्लीयर करके लोगों नूं जिहड़े जरूरतमंद है उन्होंने पहल के आधार से मकान बना के दो आयुष्मान कार्ड बनने चाहिए इन्होंने हुण देखो इहदी बेटी ने कित्थों पैसे कट्ठे करे होंगे हैं जे वो आयुष्मान कार्ड बनया हुंदा और इन्हों का इलाज हों इन्हों 5 लाख तक की सहूलत मिलती होर ई शर्म कार्ड है बहुत है काफ़ी कुछ है मतलब वो चीज़ा इन्हों अवेलेबल नहीं है अज की डेट च है तो कहना भी सरकार वालों अलॉटमेंट की जाए जगह की ज मकान बना के दिते जा मैं थोनों 2 मिनट कल खत्म कर रहा सरकार तो पंचायत तो तुम परमिशन लिया दो अज शाम तक कल आके मैं कल शाम तक फिर मैं इतने खड़ा के इसी कचहरे पुछना जवाब मैं देंगा जवाब तो कम हो सकता है जो साढ़े को मैं इतने आके कुछ कर लग जाऊँगा उल्टा मेनू ही कह लग जाएंगे ये तो जी ए कब्जे कर रहा ये तो गलत कर रहा जबकि मेरा अज तक कोई इंट्रस्ट नहीं मैं कोई पोलीटिकली फायदा नहीं लिया अच तो लोग सेवा निष्काम सेवा करते हैं करते आ रहे हैं करते रहेंगे साढ़ा एको मकसद है हैं कोई लालच नहीं अज तक कोई दिखा दो तुम भी देख दौ मैं दस दो भी मैं वीडियो देखने तो बाद सरकार थोड़ी जी जागरूक होंगी है कि तुम मदद करोगे इस इन्होंने नहीं जी थोड़ी जी नहीं मैं पूरी जागरूक कराऊंगा मुख्यमंत्री साहब को MLA मंत्री साड़ी बीबा अनमोल जी को ले जाना है मैं ले जाऊँगा अपनी गड्डी च ले जाएंगे
उत्थे जाके इन्हां दी पुकार सुना के जो टैक्नीकल इत्थे फाल्ट है वह क्लीयर करा के सारे एक नहीं 300-400 परिवार ऐसे जिहड़े एट प्रेजेंट बहुत मतलब के बेचारे इस हालत च है भी उन्हां नूं चाहीदा ही है घट्टो घट एक एक दो दो कमरे के मकान जे उन्हां नूं बन जाण तां वह बहुत वधिया गल है हैं वो असी कोशिश कर सकते हैं दस अपने लैवल से जो करते आ रहे हैं इन्ने सालों को सो मैं कहूँगा भी ये हालात अज की डेट से 70 साल 75 साल हो गए साडे देश नूं आजाद होए तो देख लो की हाल है मतलब ये चीज़ अच्छी नहीं लगती हजार मकान बन के मिल चुके गरीबां नूं क्या इत्थे नहीं मिल सकते इत्थे तां भंडार है साडे कोल जमीन इन्नी पई है भी असीं सरकार तों एडे एडे प्रोजेक्ट इत्थे करा लईए आने वाले समय रुजगार मिले लो गरीबां नूं हर सहूलत मिले सेहत सहूलत मिले मतलब हर पक्षों असीं बिल्कुल पछड़े होए अज्ज दी डेट च 75 साल बाद सो मैं तां बेनती कर सकदा सरकार नूं रिटर्न च दे दे के मेरे कोल आ जाओ तुसीं एडे एडे थब्बे पड़े पए हैं फाइलां दीआं फाइलां मेरे कोल घट्टो घट्ट नहीं तां 5000 फाइल पई है आ जाओ देख लो रिकॉर्ड च कित्थे की प्रॉब्लम है कि चीज़ मैंने पता है भी इस करके नहीं काम होता सो तो ता हो सकता सारे इकट्ठे हो सारे मिलके ये सोचन भी हाँ जी असी सेवा करनी है सरकार तो कोई अच्छी हो लेनी है तो ये सहूलत हो सकती है पूरे इलाके च ही ये चीज़ जानी चाहिए है पूरे एरिए पंजाब ची सारी ये चीज़ जानी चाहिए है ना कि खिचोतानी के मामले च बेचारे रगड़ हो रहे हैं गरीब बंदे सो यही मेरी बेनती है इतों के हलका इंचार्ज मैडम अनमोल गगनमान जी को बेनती करते हैं भी जो ये गरीब परिवार बजुर्ग जोड़ा इतने 30-35 साल तो मुलांपुर गरीबदास के रह रहे हैं इस बजुर्ग जोड़े की मदद की जाए ताकि जो आने वाला इन्हों जीवन है वो खुशहाल जिंदगी बतीत कर सकन धन्यवाद जी।